ਹੈਲੋ ਸਟੂਡੈਂਟਸ, ਅੱਜ ਆਪਾਂ ਵਰਬ ਬਾਰੇ ਪੜਾਂਗੇ। ਵਰਬ ਨੂੰ ਪੰਜਾਬੀ ਵਿੱਚ ਕਿਰਿਆ ਕਿਹਾ ਜਾਂਦਾ ਹੈ। ਵਰਬਸ ਆਰ ਦ ਵਰਡਸ ਦੈਟ ਸ਼ੋ ਅ ਪਰਸਨਸ ਐਕਸ਼ਨ ਔਰ ਸਟੇਟ ਆਫ ਬੀਇੰਗ। ਜਿਹੜੇ ਵਰਬ ਨੇ ਉਹ ਕਿਹੜੇ ਸ਼ਬਦ ਹੁੰਦੇ ਨੇ ਜਿਹੜੇ ਕਿਸੇ ਪਰਸਨ ਦੇ ਐਕਸ਼ਨ ਬਾਰੇ ਦੱਸਦੇ ਨੇ। ਆਪਣੇ ਕੋਲ ਐਗਜ਼ਾਮਪਲ ਦੇ ਵਿੱਚ ਵੀ ਦੱਸਿਆ ਅਸ਼ੋਕ ਰਨਸ। ਆਪਾਂ ਕਿਹਦੇ ਬਾਰੇ ਵਿੱਚ ਗੱਲ ਕਰ ਰਹੇ ਹਾਂ ਸਟੂਡੈਂਟਸ? ਇਹਦੇ ਵਿੱਚ ਅਸ਼ੋਕ ਬਾਰੇ। ਅਸ਼ੋਕ ਸਾਡਾ ਸਬਜੈਕਟ ਹੈ। ਜਿਹੜਾ ਰਨਸ ਲਿਖਿਆ ਹੈ ਇਹ ਅਸ਼ੋਕ ਕਿਰਿਆ ਕਰ ਰਿਹਾ ਹੈ ਕਿ ਅਸ਼ੋਕ ਇਸ ਸੈਂਟੈਂਸ ਦੇ ਵਿੱਚ ਕੀ ਕਰਦਾ ਹੈ? ਅਸ਼ੋਕ ਦੌੜਦਾ ਹੈ। ਤਾਂ ਅਸੀਂ ਅਸ਼ੋਕ ਨੂੰ ਸਬਜੈਕਟ ਕਹਾਂਗੇ ਅਤੇ ਜਿਹੜਾ ਰਨਸ ਹੈ ਉਹ ਸਾਡਾ ਵਰਬ ਹੈ। ਹੁਣ ਆਪਾਂ ਦੂਸਰਾ ਸੈਂਟੈਂਸ ਦੇਖਦੇ ਹਾਂ, ਦ ਡੌਗ ਜੰਪਸ। ਇਸ ਸੈਂਟੈਂਸ ਦੇ ਵਿੱਚ ਕਿਹਦੇ ਬਾਰੇ ਵਿੱਚ ਗੱਲ ਹੋ ਰਹੀ ਹੈ? ਡੌਗ, ਕੁੱਤੇ ਬਾਰੇ ਗੱਲ ਹੋ ਰਹੀ ਹੈ। ਕੁੱਤਾ ਕੀ ਕਰ ਰਿਹਾ? ਜੰਪ ਕਰ ਰਿਹਾ। ਤਾਂ ਸਾਡਾ ਜਿਹੜਾ ਜੰਪ ਹੈ ਉਹ ਵਰਬ ਹੈ ਅਤੇ ਡੌਗ ਸਾਡਾ ਸਬਜੈਕਟ ਹੈ। ਨੈਕਸਟ ਸੈਂਟੈਂਸ ਹੈ ਆਈ ਐਮ ਈਟਿੰਗ। ਮੈਂ, ਇਹਦੇ ਵਿੱਚ ਜਿਹੜਾ ਜਿਹਦੀ ਆਪਾਂ ਗੱਲ ਕਰ ਰਹੇ ਹਾਂ ਉਹ ਆਈ ਹੈ। ਮੈਂ, ਆਈ ਐਮ ਈਟਿੰਗ, ਮੈਂ ਕੀ ਕਰ ਰਹੀ ਹਾਂ? ਈਟਿੰਗ, ਖਾ ਰਹੀ ਹਾਂ। ਤਾਂ ਜਿਹੜਾ ਆਪਣਾ ਐਮ ਈਟਿੰਗ ਹੈ ਇਹ ਵਰਬ ਹੈ। ਠੀਕ ਹੈ ਸਟੂਡੈਂਟਸ, ਅਸੀਂ ਹੁਣ ਵਰਬ ਦੇ ਦੋ ਪਾਰਟਸ ਬਾਰੇ ਕਰਾਂਗੇ। ਵਰਬ ਦੇ ਦੋ ਪਾਰਟ, ਹਾਂਜੀ, ਵਰਬ ਦੇ ਦੋ ਪਾਰਟ ਨੇ ਜਿਹੜੇ ਉਹ ਹੈਲਪਿੰਗ ਵਰਬ ਐਂਡ ਮੇਨ ਵਰਬ। ਹੈਲਪਿੰਗ ਵਰਬ ਐਂਡ ਮੇਨ ਵਰਬ। ਹਾਂਜੀ, ਆਪਾਂ ਫਸਟ ਸੈਂਟੈਂਸ ਰੀਡ ਕਰਦੇ ਹਾਂ। ਸੀਤਾ ਇਜ਼ ਕੁਕਿੰਗ ਫੂਡ। ਸੀਤਾ ਖਾਣਾ ਬਣਾ ਰਹੀ ਹੈ। ਤਾਂ ਸਟੂਡੈਂਟਸ ਇਸ ਸੈਂਟੈਂਸ ਦੇ ਵਿੱਚ ਆਪਣਾ ਸਬਜੈਕਟ ਸੀਤਾ ਹੈ। ਸੀਤਾ ਕੀ ਕਰ ਰਹੀ ਹੈ? ਕੁਕਿੰਗ ਕਰ ਰਹੀ ਹੈ। ਸੀਤਾ ਕੁਕਿੰਗ ਕਰ ਰਹੀ ਹੈ। ਠੀਕ ਹੈ, ਭੋਜਨ ਪਕਾ ਰਹੀ ਹੈ ਉਹ। ਤਾਂ ਫੂਡ ਹੈ ਜਿਹੜਾ ਆਪਣਾ ਆਬਜੈਕਟ ਹੈ, ਸੀਤਾ ਸਬਜੈਕਟ ਹੈ। ਇੱਥੇ ਆਪਾਂ ਐਸ ਲਿਖ ਲੈਂਦੇ ਹਾਂ, ਸਬਜੈਕਟ। ਫੂਡ ਆਪਣਾ ਆਬਜੈਕਟ ਹੋਇਆ। ਹਾਂਜੀ, ਹੁਣ ਆਪਾਂ ਗੱਲ ਕਰਦੇ ਹਾਂ ਇਜ਼ ਕੁਕਿੰਗ। ਕੁਕਿੰਗ, ਪਕਾਉਣਾ। ਤਾਂ ਇਟ ਮੀਨ ਸੀਤਾ ਭੋਜਨ ਪਕਾ ਰਹੀ ਹੈ। ਤਾਂ ਆਪਾਂ ਨੂੰ ਹੈ ਸ਼ਬਦ ਕਿੱਥੋਂ ਪਤਾ ਲੱਗਿਆ ਵੀ ਆਪਾਂ ਨੇ ਹੈ ਕਹਿਣਾ ਹੈ? ਇਜ਼ ਤੋਂ। ਯੈਸ, ਇਜ਼। ਤਾਂ ਜਿਹੜਾ ਇਜ਼ ਵਰਡ ਹੈ ਸਾਨੂੰ ਪ੍ਰੈਜ਼ੈਂਟ ਬਾਰੇ ਦੱਸ ਰਿਹਾ ਹੈ ਕਿ ਸੀਤਾ ਭੋਜਨ ਪਕਾ ਰਹੀ ਹੈ। ਨੈਕਸਟ ਸੈਂਟੈਂਸ ਦੇਖੋ ਸਟੂਡੈਂਟ, ਸੀਤਾ ਵਾਜ਼ ਕੁਕਿੰਗ ਫੂਡ। ਹਾਂਜੀ ਸਟੂਡੈਂਟ, ਸੀਤਾ ਇਸ ਸੈਂਟੈਂਸ ਦੇ ਵਿੱਚ ਵੀ ਆਪਾਂ ਹੀ ਕਹਿ ਰਹੇ ਹਾਂ ਕਿ ਸੀਤਾ ਭੋਜਨ ਪਕਾ ਰਹੀ ਸੀ। ਤਾਂ ਆਪਾਂ ਨੂੰ ਸੀ ਜਿਹੜਾ ਸ਼ਬਦ ਹੈ ਆਪਣਾ ਉਹ ਕਿੱਥੋਂ ਪਤਾ ਲੱਗ ਰਿਹਾ? ਵਾਜ਼ ਤੋਂ। ਵਾਜ਼ ਤੋਂ। ਤਾਂ ਜਿਹੜਾ ਵਾਜ਼ ਵਰਡ ਹੈ ਉਹ ਸਾਨੂੰ ਪਾਸਟ ਬਾਰੇ ਦੱਸ ਰਿਹਾ ਹੈ। ਹਾਂਜੀ, ਇਜ਼ ਕੁਕਿੰਗ ਜਾਂ ਵਾਜ਼ ਕੁਕਿੰਗ ਦੋਨੋਂ ਹੀ ਵਰਬ ਨੇ। ਅੱਗੇ ਆਪਾਂ ਇਹਨਾਂ ਨੂੰ ਦੋ ਕੈਟੇਗਰੀਜ਼ ਦੇ ਵਿੱਚ ਵੰਡਿਆ, ਇੱਕ ਹੈਲਪਿੰਗ ਵਰਬ ਐਂਡ ਦੂਸਰਾ ਮੇਨ ਵਰਬ। ਜਿਹੜੇ ਸਟੂਡੈਂਟ ਇਜ਼ ਅਤੇ ਵਾਜ਼ ਨੇ ਇਹਨਾਂ ਨੂੰ ਆਪਾਂ ਹੈਲਪਿੰਗ ਵਰਬ ਕਹਾਂਗੇ। ਜਿਹੜੇ ਕੁਕਿੰਗ ਨੇ ਉਹ ਸਾਡਾ ਮੇਨ ਵਰਬ ਹੋਇਆ। ਹਾਂਜੀ, ਹੁਣ ਆਪਾਂ ਗੱਲ ਕਰਦੇ ਹਾਂ ਕਿ ਕੁਕਿੰਗ ਹੈ ਜਿਹੜਾ ਉਹ ਸਾਨੂੰ ਐਕਸ਼ਨ ਬਾਰੇ ਦੱਸ ਰਿਹਾ ਕਿ ਐਕਸ਼ਨ ਕਿਹੜਾ ਹੋ ਰਿਹਾ। ਐਕਸ਼ਨ ਪਕਾਉਣ ਦਾ ਐਕਸ਼ਨ ਹੋ ਰਿਹਾ ਕਿ ਪਕਾਇਆ ਜਾ ਰਿਹਾ ਹੈ ਜਾਂ ਪਕਾਇਆ ਜਾ ਰਿਹਾ ਸੀ। ਤਾਂ ਕੁਕਿੰਗ ਐਕਸ਼ਨ ਬਾਰੇ ਦੱਸ ਰਿਹਾ, ਨੇਚਰ ਆਫ ਐਕਸ਼ਨ, ਨੇਚਰ ਆਫ ਐਕਸ਼ਨ ਬਾਰੇ ਦੱਸਿਆ ਜਾ ਰਿਹਾ। ਪਰ ਜਿਹੜਾ ਇਜ਼ ਅਤੇ ਵਾਜ਼ ਨੇ ਸਟੂਡੈਂਟਸ ਉਹ ਸਾਨੂੰ ਟਾਈਮ ਆਫ ਐਕਸ਼ਨ ਬਾਰੇ ਦੱਸ ਰਹੇ ਨੇ ਕਿ ਜਿਹੜਾ ਐਕਸ਼ਨ ਹੈ ਉਹ ਕਦੋਂ ਹੋ ਰਿਹਾ ਹੈ। ਮੇਨ ਵਰਬ ਸਾਨੂੰ ਨੇਚਰ ਆਫ ਐਕਸ਼ਨ ਬਾਰੇ ਦੱਸਦਾ ਹੈ, ਪਰ ਹੈਲਪਿੰਗ ਵਰਬ ਸਾਨੂੰ ਟਾਈਮ ਆਫ ਐਕਸ਼ਨ ਬਾਰੇ ਦੱਸਦਾ। ਜਿਹੜਾ ਹੈਲਪਿੰਗ ਵਰਬ ਹੈ ਉਹ ਮੇਨ ਵਰਬ ਦੀ ਹੈਲਪ ਕਰਦਾ, ਸਹਾਇਤਾ ਕਰਦਾ ਟਾਈਮ ਦੱਸਣ ਦੇ ਵਿੱਚ ਕਿ ਜਿਹੜਾ ਕੰਮ ਕੀਤਾ ਜਾ ਰਿਹਾ ਹੈ। ਜਿਵੇਂ ਕੁਕਿੰਗ ਕਹਿ ਲਓ, ਕੁਕਿੰਗ ਹੈ ਜਿਹੜਾ ਉਹ ਇਜ਼ ਜਾਂ ਵਾਜ਼, ਇਸ 'ਤੇ ਡਿਪੈਂਡ ਹੋ ਕੇ ਚੱਲਦਾ ਕਿ ਜਿਹੜੀ ਕੁਕਿੰਗ ਹੈ ਨਾ ਉਹ ਪ੍ਰੈਜ਼ੈਂਟ 'ਚ ਹੋ ਰਹੀ ਹੈ ਜਾਂ ਪਾਸਟ 'ਚ ਹੋ ਰਹੀ ਹੈ। ਸਾਨੂੰ ਸਟੂਡੈਂਟਸ ਇਜ਼ ਜਾਂ ਵਾਜ਼ ਤੋਂ ਪਤਾ ਲੱਗ ਰਿਹਾ। ਜੇ ਆਪਾਂ ਇਜ਼ ਯੂਜ਼ ਕਰਦੇ ਹਾਂ ਇਟ ਮੀਨ ਜਿਹੜਾ ਆਪਣਾ ਐਕਸ਼ਨ ਹੈ ਉਹ ਪ੍ਰੈਜ਼ੈਂਟ ਹੋ ਰਿਹਾ। ਜੇ ਆਪਾਂ ਵਾਜ਼ ਯੂਜ਼ ਕਰਦੇ ਸੈਂਟੈਂਸ ਦੇ ਵਿੱਚ ਤਾਂ ਇਟ ਮੀਨ ਜਿਹੜਾ ਸਾਡਾ ਐਕਸ਼ਨ ਹੋ ਰਿਹਾ ਸੀ ਉਹ ਪਾਸਟ 'ਚ ਹੋ ਰਿਹਾ ਸੀ। ਤਾਂ ਇਹ ਯਾਦ ਰੱਖਣਾ ਕਿ ਹੈਲਪਿੰਗ ਵਰਬ ਹੈ ਜਿਹੜੇ ਸਾਨੂੰ ਟਾਈਮ ਆਫ ਐਕਸ਼ਨ ਬਾਰੇ ਦੱਸਦੇ ਨੇ, ਪਰ ਜਿਹੜਾ ਮੇਨ ਵਰਬ ਹੈ ਉਹ ਸਾਨੂੰ ਨੇਚਰ ਆਫ ਐਕਸ਼ਨ ਕਿ ਕੰਮ ਹੈ ਜਿਹੜਾ ਉਹ ਕਿਹੜਾ ਹੋ ਰਿਹਾ ਹੈ।
ਤੇ ਹੈਲਪਿੰਗ ਵਰਬ ਸਾਨੂੰ ਸਮੇਂ ਬਾਰੇ ਦੱਸੇਗਾ ਕਿ ਕੰਮ ਜਿਹੜਾ ਹੋਇਆ ਜਾਂ ਹੋ ਰਿਹਾ ਸੀ ਜਾਂ ਹੋ ਰਿਹਾ ਹੈ ਉਹ ਟਾਈਮ, ਸਾਨੂੰ ਟਾਈਮ ਦਾ ਪਤਾ ਲੱਗਦਾ ਹੈਲਪਿੰਗ ਵਰਬ ਤੋਂ। ਹਾਂਜੀ ਹਾਂਜੀ ਸਟੂਡੈਂਟਸ, ਹੁਣ ਆਪਾਂ एक सेंटेंसेस करके देखते हैं। दिस इज़ एन असाइनमेंट फॉर यू। सो रीड द फर्स्ट सेंटेंस। दे वर ईटिंग इन अ रेस्टोरेंट। ਉਹ ਰੈਸਟੋਰੈਂਟ ਦੇ ਵਿੱਚ ਜਾਂ ਰੈਸਟੋਰੈਂਟ ਦੇ ਵਿੱਚ ਖਾ ਰਹੇ ਸਨ। ਹਾਂਜੀ ਸਟੂਡੈਂਟਸ, ਤੁਸੀਂ ਅੰਡਰਲਾਈਨ ਕਰਨਾ ਹੈ ਹੈਲਪਿੰਗ ਵਰਬ ਨੂੰ ਵਿਦ ਅ ਸਿੰਗਲ ਲਾਈਨ ਐਂਡ ਐਨਸਰਕਲ ਦ ਮੇਨ ਵਰਬ ਇਨ ਦ ਫੋਲੋਇੰਗ ਸੈਂਟੈਂਸਸ। ਇੱਥੇ ਅਸੀਂ ਮੇਨ ਵਰਬ ਨੂੰ ਸਰਕਲ ਕਰਾਂਗੇ ਅਤੇ ਹੈਲਪਿੰਗ ਵਰਬ ਨੂੰ ਅੰਡਰਲਾਈਨ ਕਰਾਂਗੇ। ਠੀਕ ਹੈ, ਆਈ ਡੂ ਵਨ ਫॉर ਯੂ। ਹਾਂਜੀ, ਵਰ ਈਟਿੰਗ, ਦਿਸ ਇਜ਼ ਦ ਵਰਬ। ਠੀਕ ਹੈ, ਹੁਣ ਆਪਾਂ ਇਹਨਾਂ ਨੂੰ ਅਲੱਗ-ਅਲੱਗ ਦੱਸਾਂਗੇ ਕਿ ਕਿਹੜਾ ਹੈਲਪਿੰਗ ਵਰਬ ਹੈ, ਕਿਹੜਾ ਮੇਨ ਵਰਬ ਹੈ। ਤਾਂ ਵਰ ਵਰਡ ਤੋਂ ਸਾਨੂੰ ਸਟੂਡੈਂਟਸ ਪਤਾ ਲੱਗ ਰਿਹਾ ਹੈ ਕਿ ਜਿਹੜੀ ਇਹ ਕਿਰਿਆ ਹੋ ਰਹੀ ਹੈ, ਈਟਿੰਗ ਵਾਲਾ ਐਕਸ਼ਨ ਹੋ ਰਿਹਾ ਉਹ ਪਾਸਟ 'ਚ ਹੋ ਰਿਹਾ, ਤਾਂ ਜਿਹੜਾ ਸਾਡਾ ਵਰਡ ਹੈ ਇਹ ਹੈਲਪਿੰਗ ਵਰਬ ਹੈ। ਈਟਿੰਗ ਹੈ ਜਿਹੜਾ ਉਹ ਸਾਡਾ ਮੇਨ ਵਰਬ ਹੈ। ਠੀਕ ਹੈ, ਆਈ ਹੈਵ ਡਨ one for you and you will do the next sentences। ਠੀਕ ਹੈ ਸਟੂਡੈਂਟਸ, ਆਪਣੇ ਇਸ ਅਸਾਈਨਮੈਂਟ ਨੂੰ ਕਰਕੇ ਕਮੈਂਟ ਸੈਕਸ਼ਨ ਦੇ ਵਿੱਚ ਆਪਣੇ ਆਨਸਰਸ ਜ਼ਰੂਰ ਸੈਂਡ ਕਰਿਓ ਮੈਨੂੰ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰੋ। ਸੋ ਕੀਪ ਲਰਨਿੰਗ, ਕੀਪ ਸਮਾਈਲਿੰਗ, ਹੈਵ ਅ ਨਾਈਸ ਡੇ।